ਅਸਲਾਮ ਵਾਲੇਕਮ ਜੀ, ਵੈਲਕਮ ਹੈ ਤੁਹਾਡਾ ਇੱਕ ਨਵੇਂ ਵਲੋਗ ਦੇ ਵਿੱਚ। ਅਤੇ ਅੱਜ ਸਾਡੇ ਮਹਿਮਾਨ ਆ ਗਏ ਪੂਰੀ ਗਰਮੀ ਦੇ ਵਿੱਚ, ਲੇਕਿਨ ਇਹਨਾਂ ਦੀ ਆਉਣ ਦੀ ਖੁਸ਼ੀ ਦੇ ਵਿੱਚ ਮੌਸਮ ਹੋ ਗਿਆ ਠੀਕ। ਸੋ ਮਹਿਮਾਨਾਂ ਨੂੰ ਅਸੀਂ ਰਿਸੀਵ ਕਰ ਲਿਆ ਵੀ ਵਾਹਗਾ ਬਾਰਡਰ ਤੋਂ, ਅਤੇ 12 ਵੱਜ ਗਏ ਅਤੇ ਹੁਣ ਅਸੀਂ ਜਾ ਰਹੇ ਹਾਂ ਲਾਹੌਰ, ਤਕਰੀਬਨ ਪਹੁੰਚ ਗਏ ਲਾਹੌਰ ਦੇ ਅੰਦਰ। ਅਤੇ ਮੌਸਮ ਚੈੱਕ ਕਰੋ, ਬੱਦਲ ਆ ਗਏ ਨੇ ਭਾਅ ਜੀ, ਤੁਹਾਡੀ ਆਉਣ ਦੀ ਖੁਸ਼ੀ ਦੇ ਵਿੱਚ ਬੱਦਲ ਪਹੁੰਚ ਗਏ ਨੇ ਅਤੇ ਗਰਮੀ ਹੁਣ ਟੈਂਪਰੇਚਰ ਘੱਟ ਜਾਏਗਾ। ਅਤੇ ਤੁਹਾਨੂੰ ਵੈਲਕਮ ਕਰਦੇ ਹਾਂ ਜੀ। ਤੇ ਗਰਮੀ ਸ਼ਰਮੀ ਦਾ ਸੋਚ ਸਾਚ ਕੇ ਆਏ ਤੁਸੀਂ, ਪਲਾਨ ਕਿਉਂ ਗਰਮੀ ਚ ਕੀਤਾ? ਗਰਮੀ ਦਾ ਇੱਕ ਸਾਨੂੰ ਫਰਕ ਨਹੀਂ ਜ਼ਿਆਦਾ। ਅੱਛਾ, ਦੂਸਰਾ ਇਹ ਆ ਕਿ ਹੁਣ ਰਸ਼ ਘੱਟ ਹੋਣਾ ਹਰ ਜਗ੍ਹਾ ਤੇ। ਹਾਂ ਹਾਂ, ਤਾਂ ਇਸ ਕਰਕੇ ਕਿਤੇ ਵੀ ਜਾਵਾਂਗੇ ਤਾਂ ਰਸ਼ ਘੱਟ ਦੇ ਵਿੱਚ ਤੁਸੀਂ ਕਿਸੇ ਗੁਰਦੁਆਰਾ ਸਾਹਿਬ 'ਚ ਮੱਥਾ ਆਰਾਮ ਨਾਲ ਟੇਕ ਸਕਦੇ ਹਾਂ। ਹਾਂ ਹਾਂ, ਤੇ ਜੇ ਕਿਸੇ ਯਾਦਗਾਰ ਤੇ ਜਾਣਾ, ਕੋਈ ਸਾਈਟ ਸੀਇੰਗ ਦੇਖਣੀ ਆ, ਦਿਨ ਵੀ ਨਾਲੇ ਖੁੱਲੇ ਮਿਲਣਗੇ ਹੁਣ, ਕਿਉਂਕਿ ਸਰਦੀਆਂ ਦੇ ਜਿਹੜੇ ਦਿਨ ਹੁੰਦੇ ਨੇ ਉਹ ਇੱਕ ਤੇ ਵੈਸੇ ਕੋਈ ਮੇਰੇ ਖਿਆਲ 10-12 ਘੰਟੇ ਦਾ ਹੁੰਦਾ, ਉਹਦੇ 'ਚ ਵੀ ਧੁੰਦ ਦੀ ਵਜ੍ਹਾ ਤੋਂ ਵੀ ਤਕਰੀਬਨ 4-5 ਘੰਟੇ ਜਾਂਦੇ ਨੇ, ਅਤੇ 3-4 ਘੰਟੇ ਖੁੱਲੇ ਮਿਲਦੇ ਨੇ। ਚਲੋ ਜੀ, ਆਪਾਂ ਤੁਹਾਨੂੰ ਹੁਣ ਵੈਲਕਮ ਕਰਨੇ ਅਤੇ ਜਾ ਰਹੇ ਅਸੀਂ ਲਾਹੌਰ ਵੱਲ, ਅਤੇ ਜਿੱਥੇ ਜਿੱਥੇ ਜਾਵਾਂਗੇ ਨਾਲ ਤੁਹਾਨੂੰ ਵੀ ਘੁੰਮਾਵਾਂਗੇ ਜੀ। ਆਪਾਂ ਹੁਣ ਕਨਾਲ ਰੋਡ ਤੋਂ ਵੱਧ ਰਹੇ ਹਾਂ ਅੱਗੇ ਅੱਗੇ। ਭੈਣ ਜੀ, ਅੱਗੇ ਆ ਜਾਏਗਾ ਰਿੰਗ ਰੋਡ, ਪੂਰੇ ਲਾਹੌਰ ਦੇ ਨਾ ਸਰਾਊਂਡਿੰਗ ਦੇ ਵਿੱਚ ਰਿੰਗ ਬਣਿਆ, ਤੁਸੀਂ ਇੱਥੋਂ ਅਸੀਂ ਰਿੰਗ 'ਤੇ ਚੜ੍ਹ ਜਾਈਏ ਵਿਦਆਊਟ ਐਨੀ ਟ੍ਰੈਫਿਕ, ਅਸੀਂ ਜਿੱਧਰ ਮਰਜ਼ੀ ਪੂਰਾ ਰਿੰਗ ਘੁੰਮ ਜਾਈਏ, ਕੋਈ ਸਿਗਨਲ ਨਹੀਂ ਆਏਗਾ। ਹੁਣ ਤੁਸੀਂ ਦੱਸੋ ਜੀ, ਕਿੱਦਾਂ ਦਾ ਲੱਗ ਰਿਹਾ ਲਾਹੌਰ? ਚਲੋ ਅਜੇ ਤੇ ਪਾਰਟੀ ਸ਼ੁਰੂ ਹੋਈ ਹੈ। ਇੱਕ ਇਮੇਜ ਬਣਿਆ ਹੁੰਦਾ ਨਾ ਬੰਦੇ ਦੇ ਜ਼ਿਹਨ ਦੇ ਵਿੱਚ ਕਿ ਪਾਕਿਸਤਾਨ ਜਾਵਾਂਗੇ ਤੇ ਉਹ ਇਸ ਤਰ੍ਹਾਂ ਦਾ ਹੋਏਗਾ ਜ਼ਿਹਨ, ਕਿਸੇ ਵੀ ਕੰਟਰੀ ਦੇ ਬਾਰੇ ਨਾ ਪਹਿਲੇ ਬੰਦਾ ਇੱਕ ਪਰਸੈਪਸ਼ਨ ਜੀ ਕ੍ਰੀਏਟ ਕਰ ਲੈਂਦਾ ਜ਼ਿਹਨ ਦੇ ਵਿੱਚ ਨਾ। ਨਹੀਂ, ਮੈਂ ਤਾਂ ਬੱਚਿਆਂ ਨੂੰ ਪੁੱਛਿਆ ਹੁਣੇ ਇੱਕ ਮਿੰਟ ਪਹਿਲਾਂ ਕਿ ਫਰਕ ਕੀ ਹੋ, ਕਹਿੰਦੇ ਉਰਦੂ ਦਾ ਫਰਕ ਹੈ ਹੋਰ ਕੁਝ। ਹਾਂ, ਇਹ ਹਰ ਬੰਦਾ ਇਹ ਗੱਲ ਕਰਦਾ ਹੈ ਕਿ ਸਿਰਫ ਜਿਹੜੀ ਇੱਥੇ ਲਿਪੀ ਹੈ ਨਾ ਉਹਦਾ ਡਿਫਰੈਂਸ ਹੈ, ਇਹ ਉਰਦੂ ਹੈ ਤੇ ਸ਼ਾਹ ਲਿਪੀ ਹੈ, ਉਰਦੂ ਹੈ ਔਰ ਇਹੀ ਲਿਪੀ ਅਸੀਂ ਪੰਜਾਬੀ ਵਾਸਤੇ ਯੂਜ਼ ਕਰਦੇ ਹਾਂ, ਸੇਮ ਲਿਪੀ ਨੂੰ ਅਸੀਂ ਯੂਜ਼ ਕਰਦੇ ਹਾਂ ਪੰਜਾਬੀ ਲਿਖਣ ਵਾਸਤੇ, ਇਹਨੂੰ ਸ਼ਾਹਮੁਖੀ ਕਹਿ ਲਵੋ। ਹਾਂ, ਸ਼ਾਹਮੁਖੀ ਕਹਿ ਲਵੋ ਇਹਨੂੰ। ਬਸ ਮੇਨਲੀ ਇਹੀ ਹੈ ਕਿ ਜੀ ਇੰਨੀ ਗਰਮੀ ਦੇ ਵਿੱਚ ਆਏ ਨੇ ਤੇ ਇਹਨਾਂ ਨੂੰ ਹੁਣ ਪੂਰਾ ਫਨ ਕਰਨਾ ਚਾਹੀਦਾ, ਤੇ ਅਸੀਂ ਵੀ ਪੂਰੀ ਕੋਸ਼ਿਸ਼ ਕਰਾਂਗੇ ਕਿ ਬਾਈ ਇਹ ਪੂਰਾ ਇੰਜੋਏ ਕਰਨ। ਲਓ ਬਈ, ਬਾਰਿਸ਼ ਬਣ ਗਈ ਬਾਬਾ ਤੇਜ਼ ਵਾਲੀ, ਪੂਰੇ ਜ਼ੋਰੋ ਸ਼ੋਰ 'ਚ ਬਾਰਿਸ਼ ਹੋ ਰਹੀ। ਲਓ ਜੀ, ਅਸੀਂ ਪਹੁੰਚ ਗਏ ਹੋਟਲ ਦੇ ਅੰਦਰ, ਹੁਣ ਗੈਸਟ ਸਾਡੇ ਬੈਠ ਗਏ ਅਤੇ ਆਪਾਂ ਰੂਮ ਕਰਾ ਲਈਏ, ਅਤੇ ਉਸ ਤੋਂ ਬਾਅਦ ਆਪਾਂ ਚੱਲਣਾ ਆ ਉੱਪਰ। ਇਹ ਹੈਗਾ ਜੀ 4 ਸ਼ੈਰੀਟਨ। ਮੁੰਡਾ ਖੁਸ਼ ਹੋ ਗਿਆ ਜੀ, ਖੁਸ਼ ਹੋ ਗਿਆ। ਇਹ ਪੁਰਾਣਾ ਹੋਟਲ ਜਾਣਦਾ ਇਹਨੂੰ? ਮੈਂ ਦੇਖਿਆ ਜਦੋਂ ਅੰਦਰ ਆਇਆ ਤਾਂ ਬੜਾ ਖੁਸ਼ ਹੋਇਆ ਆ ਕੇ, ਇਹ ਕੱਢ ਕੀ ਰਿਹਾ ਮੈਡੀਸਨ ਗਲੂਕੋਜ਼ ਹੈ। ਅੱਛਾ, ਤੇ ਉਹ ਹੈ ਸੀ, ਮੈਂ ਲੈ ਕੇ ਵੀ ਆਇਆ ਸੀ। ਚਲੋ
ਲਓ ਜੀ ਵੈਲਕਮ ਡਰਿੰਕ ਆ ਗਈ ਸਾਡੀ। ਚਲੋ ਜੀ ਚਲੋ ਬਈ ਆ ਗਏ ਅਸੀਂ ਉੱਪਰ ਫਲੋਰ ਤੇ ਹੁਣ ਇਹਨਾਂ ਦੇ ਰੂਮ ਦੇਖਣੇ ਨੇ। ਖੁਸ਼ ਹੋ ਗਿਆ ਮੁੰਡਾ ਭਾਈ ਆ ਜਾਓ ਕੋਈ ਹਾਂ ਬਈ ਵੀਡੀਓਜ਼ ਬਣ ਰਹੀਆਂ ਮੁੰਡਾ ਖੁਸ਼ ਹੋ ਗਿਆ ਹਾਂ ਉਹ ਪਿਆ ਸਾਰਾ ਕੁਛ ਏਸੀ ਉਹਦਾ ਚਲਾ ਦੇ ਉੱਚੀ ਆਵਾਜ਼ 'ਚ ਇਹਦੀ ਚਾਬੀ ਮੇਰੇ ਖਿਆਲ ਨਾਲ ਲੈਣ ਲਓ ਜੀ ਉਹ ਪਹਿਲਾ ਰੂਮ ਸੀ ਅਤੇ ਆ ਗਿਆ ਸਾਡਾ ਦੂਸਰਾ ਰੂਮ ਬੜਾ ਉਹ ਕੀਤਾ ਤੁਸੀਂ ਮੁੰਡੇ ਅੰਦਰ ਓਕੇ ਓਕੇ ਠੀਕ ਹੋ ਗਿਆ ਚਾਬੀ ਉਹਨਾਂ ਕੋਲ ਮੰਗਵਾ ਲਓ ਅਤੇ ਆਪਾਂ ਨਿਕਲ ਪਏ ਹਾਂ ਹੁਣ ਪੁਲਿਸ ਰਿਪੋਰਟ ਕਰਾਉਣ ਵਾਸਤੇ ਕਿਉਂਕਿ ਇੱਕ ਬੰਦਾ ਜਿਹੜਾ ਹੈ ਉਹ ਹੈ ਅਤੇ UK ਤੋਂ ਆਏ ਨੇ ਲੇਕਿਨ ਇਹਨਾਂ ਦੇ ਕੋਲ ਇੰਡੀਅਨ ਪਾਸਪੋਰਟ ਹੈ ਅਤੇ UK ਦਾ ਇਹਨਾਂ ਦਾ ਹੈਗਾ ਵਰਕ ਪਰਮਿਟ ਜਾਂ PR ਸੋ ਉਹਨਾਂ ਕੋਲ ਜਿਹਨਾਂ ਕੋਲ ਪਾਸਪੋਰਟ ਹੈਗਾ ਦੂਸਰੇ ਅਦਰ ਕੰਟਰੀ ਦੀ ਸਿਟੀਜ਼ਨ ਹੈ ਉਹਨਾਂ ਨੂੰ ਤਾਂ ਜ਼ਰੂਰਤ ਨਹੀਂ ਬਟ ਅਗਰ ਇੰਡੀਅਨ ਪਾਸਪੋਰਟ ਹੈ ਵੇ ਔਰ PR ਹੈ ਕਿਸੇ ਕੰਟਰੀ ਦੀ ਅਤੇ ਫਿਰ ਇੱਥੇ ਆ ਕੇ ਪੁਲਿਸ ਰਿਪੋਰਟ ਕਰਾਉਣਾ ਜ਼ਰੂਰੀ ਹੈ ਸੋ ਹੁਣ ਅਸੀਂ ਜਾ ਰਹੇ ਹਾਂ ਪੁਲਿਸ ਰਿਪੋਰਟ ਕਰਾਉਣ ਇੱਥੋਂ ਕਰੋ ਜੀ ਰਾਈਟ ਹਾਂ ਇਹਦੀ ਰਹਿ ਗਈ ਸਿਰਫ ਵੇਖ ਲਓ ਬਾਕੀਆਂ ਨੂੰ ਅਸੀਂ ਡਰੋਪ ਕਰ ਦਿੱਤਾ ਅਤੇ ਤੁਹਾਡੀ ਪੁਲਿਸ ਰਿਪੋਰਟ ਕਰਾ ਰਹੇ ਹਾਂ ਤੁਸੀਂ ਕਿਉਂ ਲੈਣੀ ਸਿਟੀਜ਼ਨ ਤੁਸੀਂ ਨਹੀਂ ਲੈਣੀ ਸਿਟੀਜ਼ਨ ਨਹੀਂ ਲੈਣੀ ਅੱਛਾ ਚੱਲ ਕੋਈ ਗੱਲ ਨਹੀਂ ਅੱਗੋਂ ਨਾ ਲੈਫਟ ਕਰ ਲੈਣਾ ਤੁਸੀਂ ਲਓ ਜੀ ਅਸੀਂ ਕਰਕੇ ਪੁਲਿਸ ਰਿਪੋਰਟ ਅਤੇ ਖਾਣਾ ਛਾਣਾ ਖਾ ਕੇ ਹੁਣ ਨਿਕਲ ਆਏ ਹਾਂ ਅਤੇ ਲਾਹੌਰ ਖਾਲੀ ਖਾਲੀ ਮਿਲਦਾ ਪਿਆ ਲੇਕਿਨ ਭਾਅ ਜੀ ਇੱਥੇ ਨਾ ਹੈਗੀ ਪਾਰਕ ਇੱਥੇ ਬੜਾ ਰਸ਼ ਰਸ਼ ਮਿਲਣਾ ਸਾਨੂੰ ਕਿਉਂਕਿ ਦਰਗਾਹ ਵੀ ਹੈ ਲੇਕਿਨ ਦਰਗਾਹ ਤਾਂ ਨਹੀਂ ਇਹ ਬੇਸਿਕਲੀ ਪਾਸਪੋਰਟ ਫੋਰਨਰ ਨੇ ਯਾਰ ਵਹਾ ਦਿਓ ਨਾ ਇਹ ਹੈਗੀ ਨਾ ਪਬਲਿਕ ਪਾਰਕ ਹੈ ਅਤੇ ਹੋਲੀਡੇਜ਼ ਇਹ ਹੋਲੀਡੇਜ਼ ਚੱਲਦੀਆਂ ਪਈਆਂ ਨੇ ਅਤੇ ਜਿਹੜੇ ਲੋਕ ਨੇ ਘੁੰਮਣ ਫਿਰਨ ਆਏ ਨੇ ਹਾਂਜੀ ਸਿੱਖ ਕਮਿਊਨਿਟੀ ਅੱਛਾ ਤੇ ਉਹੀ ਤਾਂ ਤੁਹਾਨੂੰ ਦੱਸਿਆ ਕਿ ਫੋਰਨਰ ਨੇ ਤੁਸੀਂ ਕਿ ID ਵਹਾ ਦਿਓ ਵੇਖ ਲਈ ID ਉਹਨੇ ਤੁਹਾਡੀ ਦਸਤਾਰ ਵੇਖ ਲਈ ਨਾ ਉਹਨੇ ਰਸ਼ ਕਾਫੀ ਮਿਲੇਗਾ ਤੇ ਤੁਹਾਡੀਆਂ ਸੈਲਫੀਆਂ ਦਾ ਟਾਈਮ ਸ਼ੁਰੂ ਹੋ ਗਿਆ ਮੈਂ ਇੱਕ ਜਗ੍ਹਾ ਤੇ ਨਾਰਾਜ਼ ਕਰ ਲਵੋ ਕਿਉਂਕਿ ਅੰਦਰ ਜਾਣਾ ਤੇ ਉੱਥੇ ਜਿਹੜਾ ਮਿਊਜ਼ੀਅਮ ਉਹਨੇ ਬੰਦ ਹੋ ਜਾਣਾ ਸਿੱਧਾ ਹੀ ਜਾਣਾ ਮਿਊਜ਼ੀਅਮ ਬੰਦ ਹੋ ਜਾਣਾ ਜੇ ਨਾਰਾਜ਼ ਨਾ ਕੀਤਾ ਨਾ ਫਿਰ ਅਸੀਂ ਆਪ ਨਾਰਾਜ਼ ਰਹਿ ਜਾਣਾ ਚੱਲਦੇ ਚੱਲ
ਇਹ ਭੈਣ ਜੀ ਜਿਹੜੀ ਇਹ ਵਾਲੀ ਐਂਟਰੈਂਸ ਹੈ ਇਹ ਗੋਰੇ ਦੀ ਹੈ, ਇਹ ਗੋਰਾ ਹੈ ਉਹਨੇ ਬਣਾਈ ਹੈ। ਮੇਨ ਪੁਰਾਣੀ ਐਂਟਰੈਂਸ ਹੈ ਲਾਹੌਰ ਦੇ ਇਸ ਕਿਲ੍ਹੇ ਦੇ, ਤਿੰਨ ਦਰਵਾਜ਼ੇ ਨੇ, ਇੱਕ ਇਹ ਦੇ ਅਤੇ ਦੋ ਇੱਕ ਇਹਦੇ ਬਿਲਕੁਲ ਇੱਕ ਆਪੋਜ਼ਿਟ ਸਾਈਡ 'ਤੇ ਇੱਕ ਨਾਲ ਹੈ। ਰਸ਼ ਨਹੀਂ ਮੁੱਕਦਾ ਪਿਆ, ਸਾਨੂੰ ਤੁਸੀਂ ਇੱਕ ਰਾਊਂਡ ਕਰਵਾ ਕੇ ਨਾ ਉੱਥੋਂ ਦਾ ਹਵੇਲੀ ਦਾ ਵਾਪਸ ਲਾਓ ਮਿਊਜ਼ੀਅਮ ਦੇ ਕੋਲ, ਅਤੇ ਉਸ ਤੋਂ ਬਾਅਦ ਫਿਰ ਤੁਸੀਂ ਲੈਣਾ ਸਾਨੂੰ ਇੱਧਰੋਂ ਕੀ ਕਹਿੰਦੇ ਨੇ ਜਿੱਥੇ ਸੈਲਫੀ ਪੁਆਇੰਟ ਹੈ ਨਾ, ਸ਼ੀਸ਼ ਮਹਿਲ ਸੈਲਫੀ ਪੁਆਇੰਟ, ਇੱਥੋਂ ਸਾਨੂੰ ਪਿੱਕ ਕਰ ਲੈਣਾ। ਬਹੁਤ ਰਸ਼ ਲੱਗਾ ਜਨਾਬ, ਚਲੋ ਜੀ ਚਲੋ ਜੀ। ਬਹੁਤ ਰਸ਼ ਲੱਗਾ ਹੈ ਜੀ। ਇੱਕ ਭੈਣ ਜੀ ਇਹ ਗੇਟ ਹੈ ਜਿੱਥੇ ਫਲੈਗ ਨਹੀਂ ਲੱਗਾ ਉਹ ਸਾਹਮਣੇ, ਉਹ ਦੇਖੋ ਇੱਕ ਗੇਟ ਉਹ ਹੈ, ਇੱਕ ਦਰਵਾਜ਼ਾ, ਇੱਕ ਹੁਣ ਜਿੱਧਰ ਅਸੀਂ ਜਾ ਰਹੇ ਉਸ ਸਾਈਡ ਦੇ ਦਰਵਾਜ਼ਾ। ਲਓ ਜੀ ਅਸੀਂ ਆ ਗਏ ਹਾਂ ਫੋਰਟ, ਲਾਹੌਰ ਫੋਰਟ ਦੇ ਅੰਦਰ, ਇੱਕ ਰਾਊਂਡ ਅਪ ਕੀਤਾ ਇਸ ਗੱਡੀ ਦੇ ਉੱਤੇ, ਅਤੇ ਹੁਣ ਅਸੀਂ ਚੱਲੇ ਹਾਂ ਕਿਲ੍ਹੇ ਨੂੰ ਐਕਸਪਲੋਰ ਕਰਨ। ਆ ਜਾਓ ਭਾਅ ਜੀ, ਇਹ ਇੰਡੀਅਨ ਹੈ, ਨਹੀਂ ਉਹ ਦੋ ਉਹ ਰੁਕ ਕੇ ਪਤਾ ਕਿਉਂ ਗਿਆ ਨਾ, ਉਹਨਾਂ ਕੋਲ ਇੱਕ ਹੋਰ ਮੁਲਕ ਦੀ ਨੈਸ਼ਨੈਲਿਟੀ ਵੀ ਆਇਆ ਨਾ, ਫਿਰ ਉਹਨਾਂ ਨੇ ਸੋਚਿਆ ਪਹਿਲਾਂ ਕਿਹੜਾ ਦੱਸਾਂ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸਾਡੇ ਲੋਕ ਜ਼ਿਆਦਾ ਪ੍ਰੈਫਰੈਂਸ ਇੰਡੀਆ ਨੂੰ ਦਿੰਦੇ ਆ ਕਿ ਇੰਡੀਆ ਪੰਜਾਬ ਤੋਂ ਆ। ਹਾਂ ਇੱਥੋਂ ਤਾਂ ਹੀ ਨੇ, ਇਹ ਵੀ ਸਾਡੇ ਨਾਲ ਮੁਕਵਾ ਹੋ ਗਿਆ ਹੈ। ਅਸੀਂ ਇੱਕ ਪਿੰਡ ਗਏ, ਸਾਡੇ ਨਾਲ ਦੋਸਤ ਸਾਡਾ ਲਵਲੀ ਹੁੰਦਾ, ਉਹ ਇੱਕ ਪਿੰਡ ਗਏ ਅਤੇ ਉਹ ਹੁਣ ਦਸਤਾਰ ਵੇਖ ਕੇ ਸਾਡੇ ਲੋਕ ਨਾ ਬੜਾ ਚਾਅ ਕਰਦੇ ਆ, ਉਹ ਜਦੋਂ ਬੈਠੇ ਨਾ ਬਜ਼ੁਰਗ ਨੇ ਪਿੰਡ 'ਚ ਵੜੇ ਤੇ ਬਜ਼ੁਰਗ ਨੇ ਨਾ ਬੰਦੇ ਨੂੰ ਆਵਾਜ਼ ਦਿੱਤੀ, ਉਹ ਜਾ ਭੱਜ ਕੇ ਜਾ ਕੇ ਪਾਣੀ ਚਾਹ ਸ਼ਾਹ ਫੜ ਕੇ ਲੈ ਕੇ ਆਓ, ਉਹ ਮੁੰਡਾ ਚਲਾ ਗਿਆ। ਉਨੀ ਕੁ ਦੇਰ ਗੱਲ ਕਰਦੇ ਕਰਦੇ ਗੱਲ ਖੁੱਲੀ ਗਿਆ, ਬੰਦਾ ਪਾਕਿਸਤਾਨ ਨਨਕਾਣਾ ਸਾਹਿਬ ਤੋਂ ਆਉਂਦਾ, ਜਾ ਫਿਰ ਰਹਿਣ ਦੇ। ਸਰਦਾਰ ਸਾਡੇ ਲਈ ਕਾਬਲੇ ਇੰਡੀਆ ਦੇ ਕਾਰਨ ਇਹ ਆ ਨਾ ਜੀ, ਪੰਜਾਬ
ਕਿਸੇ ਤਾਰੀਖ ਚ ਮੁਲਕ ਸੀ ਤਾਂ ਇਸ ਕਰਕੇ ਅਸੀਂ ਤਾਂ ਅਸੀਂ ਪੰਜਾਬ ਹੀ ਰਹਿ ਕੇ ਕਹੀਦਾ ਉਹ ਚੀਜ਼ ਕਈ ਦਿਲੋਂ ਕਈ ਚੀਜ਼ਾਂ ਦਿਲੋਂ ਸੈਟ ਨਹੀਂ ਹੁੰਦੀਆਂ ਚੱਕ ਉਧਰਲਾ ਪਾਰਟ ਬਣ ਗਿਆ ਆ ਪੂਰਾ ਪੰਜਾਬ ਅਗਲੇ ਪੰਜਾਬ ਹੀ ਗਿਣਦੇ ਆ ਅਸੀਂ ਧਿਆਨੀ ਸਿੰਘ ਨੂੰ ਦੁਆਵਾਂ ਦਿੰਦੇ ਹਾਂ ਜਿਹਨੇ ਸਾਡੇ ਪੰਜਾਬੀ ਭਰਾ ਮਿਲਾ ਤੇ ਕਮ ਸੇ ਕਮ ਉਹ ਫਿਲਮਾਂ ਚ ਹੀ ਵੇਖ ਲੈਂਦੇ ਆ ਪੰਜਾਬੀਆਂ ਨੂੰ ਖੁਸ਼ ਹੋ ਜਾਂਦੇ ਇਹ ਤਾਂ ਪਤਾ ਨਹੀਂ ਕੁਛ ਕਿਤੇ ਰਾਜ ਭਾਗ ਖੁੱਲ ਜਾਵੇ ਆਹ ਆਉਣਾ ਜਾਣਾ ਸੌਖਾ ਹੋ ਜਾਵੇ ਤਾਂ ਪਤਾ ਨਹੀਂ ਤੁਹਾਨੂੰ ਕਿੰਨਾ ਚਾਅ ਚੜੇ ਉੱਧਰ ਜਾ ਬਸ ਅੰਕਲ ਮੋਦੀ ਨੂੰ ਦੁਆਵਾਂ ਦਿਓ ਜਿਹੜਾ ਇਕੱਠੇ ਨਹੀਂ ਹੋਣ ਦਿੰਦਾ ਸਾਨੂੰ ਚਲੋ ਆ ਗਿਆ ਅੰਕਲ ਮੋਦੀ ਟੈਨਸ਼ਨ ਨਾ ਲਵੋ ਦੁਬਾਰਾ ਆ ਗਿਆ ਇਹ ਜੀ ਦੀਵਾਨੇ ਆਮ ਹੈ ਆਮ ਪਬਲਿਕ ਦੀ ਗੱਲ ਸੁਣੀ ਜਾਂਦੀ ਸੀ ਸਾਹਮਣੇ ਉਹ ਉੱਪਰ ਦੇਖੋ ਉਹ ਚਬੂਤਰਾ ਜਿਹਾ ਬਣਿਆ ਨਾ ਬਿਲਕੁਲ ਸਾਹਮਣੇ ਹਾਂਜੀ ਉੱਥੇ ਬਾਦਸ਼ਾਹ ਬੈਠਦਾ ਸੀ ਸਾਈਡਾਂ 'ਤੇ ਇਹ ਜਿੰਨੀ ਜਗ੍ਹਾ ਇੱਥੇ ਉਹਨਾਂ ਦੇ ਸਪੋਰਟ ਮਤਲਬ ਉਹਨਾਂ ਦੇ ਵਜ਼ੀਰ ਮਸ਼ੀਰ ਬਾਕੀ ਲੋਕ ਦਰਬਾਨ ਉਹ ਸਾਰੇ ਇੱਥੇ ਖੜ੍ਹੇ ਹੁੰਦੇ ਸੀ ਆਮ ਪਬਲਿਕ ਦੀ ਗੱਲ ਜਦੋਂ ਬਾਦਸ਼ਾਹ ਨਾਲ ਕਰਨੀ ਹੁੰਦੀ ਸੀ ਸੁਣਨੀ ਹੁੰਦੀ ਸੀ ਇੱਥੇ ਦਰਬਾਰ ਲੱਗਦਾ ਸੀ ਆਮ ਪਬਲਿਕ ਫਿਰ ਬਾਹਰ ਰਹਿੰਦੀ ਸੀ ਆਮ ਪਬਲਿਕ ਤਾਂ ਬਾਹਰ ਰਹਿਣਾ ਹੁਣ ਲਾਹੌਰ ਦੇ ਅੰਦਰ ਬਾਹਰ ਪੂਰਾ ਪੰਜਾਬ ਜਦੋਂ ਦੀਵਾਨ ਲੱਗਦਾ ਸੀ ਅਤੇ ਜਿਸ ਬੰਦੇ ਦਾ ਜਿਵੇਂ ਹੁਣ ਇੱਕ ਬੰਦੇ ਦਾ ਕੇਸ ਲੱਗਾ ਅਦਾਲਤ ਦੇ ਵਿੱਚ ਅਤੇ ਅਦਾਲਤ 'ਚ ਕਿਹਨੇ ਜਾਣਾ ਆਮ ਪਬਲਿਕ ਨਹੀਂ ਸੁਣਨ ਆਉਂਦੀ ਸੀ ਨਹੀਂ ਆਮ ਪਬਲਿਕ ਸੁਣਨ ਆਉਂਦੀ ਹੋਏਗੀ ਲੇਕਿਨ ਇਹ ਉਸ ਯਾਨੀ ਓਨੇ ਲੋਕ ਤਾਂ ਨਹੀਂ ਆਉਂਦੇ ਹੋਣੇ ਪਰ ਜਿੱਦਾਂ ਇੰਟਰਸਟ ਹੋਏਗਾ ਜੇ ਫਿਲਮਾਂ 'ਚ ਦਿਖਾਣ ਦਿੰਦੇ ਆ ਨਾ ਕਿ ਆਮ ਇੰਟਰਸਟ ਵੇਖੋ ਨਾ ਕੋਈ ਵੱਡੀ ਪਬਲਿਕ ਫਿਗਰ ਦੀ ਕੋਈ ਗੱਲ ਹੋਵੇ ਕੋਈ ਐਸੀ ਗੱਲ ਹੋਵੇ ਜਿਹੜੀ ਆਮ ਰਾਇਆ ਸਭ ਵਾਸਤੇ ਵੇ ਉਹਦੇ ਵਿੱਚ ਤਾਂ ਹੋ ਸਕਦਾ ਕੋਈ ਇਕੱਠ ਹੁੰਦਾ ਹੋਵੇ ਮੇਰਾ ਪਿੱਛੇ ਪੁੱਛਣ ਦਾ ਜ਼ਿਆਦਾ ਮਕਸਦ ਇਹ ਸੀ ਹਸਪਤਾਲ ਬਣਾ ਦਿੱਤਾ ਸੀ ਉਹਨਾਂ ਨੇ ਤੁਸੀਂ ਉਹ ਦੇਖੋ ਇਹ ਜਿਹੜੇ ਉੱਤੇ ਉਹ ਲੋਹੇ ਦੇ ਲੱਗੇ ਨੇ ਨਾ ਗਲਾਰਨ ਜੇ ਇਹਨੂੰ ਵਾਹਾਂ ਪਰਦੇ ਲੱਗ ਗਏ ਸਨ ਇੱਧਰ ਇਸ ਸਾਈਡ 'ਤੇ ਇਹ ਬਰੂਦਖਾਨਾ ਇਸ ਸਾਈਡ 'ਤੇ ਬਰੂਦ ਬਣਦਾ ਸੀ ਇਹ ਜਿਹੜਾ ਇਸ ਤੋਂ ਬੈਕ ਸਾਈਡ 'ਤੇ ਇਹਨੂੰ ਮੁਹੱਲਾ ਬਰੂਦਖਾਨਾ ਵੀ ਕਿਹਾ ਜਾਂਦਾ ਠੀਕ ਹੈ ਯਾਨੀ ਇੱਕ ਕਿਲੇ ਦੀ ਬੈਕ ਬਾਰ ਬਾਰ ਸਾਈਡ 'ਤੇ ਮੁਹੱਲਾ ਬਰੂਦਖਾਨਾ ਅਤੇ ਬਰੂਦ ਇਕੱਠਾ ਕਰਕੇ ਇਹਦੀ ਇਹ ਜਿਹੜੀ ਇੱਥੇ ਇੱਕ ਮਸਜਿਦ ਹੈ ਇਹਦੀ ਬੈਕ ਸਾਈਡ 'ਤੇ ਸਾਰਾ ਉੱਥੇ ਸਟੋਰ ਕਰਦੇ ਸੀ ਚਲ ਆ ਜਾਓ ਹਾਂਜੀ ਇਹ ਸਾਰੇ ਲੋਕਲ ਲੋਕ ਯਾਨੀ ਇੱਥੋਂ ਦੇ ਪੰਜਾਬ ਦੇ ਡਿਫਰੈਂਟ ਸ਼ਹਿਰਾਂ ਦੇ ਪਿੰਡਾਂ ਦੇ ਲੋਕ ਆ ਆਪਣੇ ਇੱਥੋਂ ਦੇ ਲੋਕ ਨੇ ਕਿਉਂਕਿ ਨੋਰਮਲੀ ਇਹੀ 3-4 ਦਿਨ ਹੁੰਦੇ ਨੇ ਈਦ ਦੇ ਜਿਨ੍ਹਾਂ 'ਚ ਬੱਚਿਆਂ ਨੂੰ ਲੈ ਕੇ ਵੈਸੇ ਵੀ ਅੱਜ ਕੱਲ੍ਹ ਛੁੱਟੀਆਂ ਚੱਲਦੀਆਂ ਪਈਆਂ ਸਕੂਲਾਂ ਦੀਆਂ ਨਾ ਉਹਦੇ ਕਰਕੇ ਵੀ ਥੋੜ੍ਹਾ ਜਿਹਾ ਇਹ ਹਾਂ ਪੇਡ ਹੁੰਦਾ ਨਾ ਉਹ ਸੈਲਫੀਆਂ ਸੁਲਫੀਆਂ ਲੈਣੀਆਂ ਹੁੰਦੀਆਂ ਨਹੀਂ ਡਰਨਾ ਨਹੀਂ ਨਾਮ ਕੀ ਤੇਰਾ ਅੰਕਲ ਬੁਲਾ ਰਹੇ ਆ ਅੱਛਾ ਅੱਛਾ ਗੱਲ ਸੁਣ ਇੱਧਰ ਲਓ ਜੀ ਥੱਲੇ ਵਾਲਾ ਮਿਊਜ਼ੀਅਮ ਵੇਖ ਲਿਆ ਬਹੁਤ ਰਸ਼ ਸੀ ਵਹਾ ਨਹੀਂ ਸਕੇ ਕਿਉਂਕਿ ਰਸ਼ ਬੜਾ ਸੀ ਆਪ ਹੀ ਨਹੀਂ ਵੇਖਿਆ ਗਿਆ ਤਾਂ ਤੁਹਾਨੂੰ ਕੀ ਵਹਾਣਾ ਸੀ ਸੋ ਅੱਜ ਭਾਅ ਜੀ ਛੁੱਟੀ ਕਰਕੇ ਨਾ ਈਦ ਹੋਲੀਡੇਜ਼ ਕਰਕੇ ਰਸ਼ ਜ਼ਿਆਦਾ ਇਹ ਆ ਗਈ ਪ੍ਰਿੰਸਿਸ ਬੰਬਾ ਕੁਲੈਕਸ਼ਨ ਪਤਾ ਦਲੀਪ ਸਿੰਘ ਦੀ ਹਾਂਜੀ ਮਹਾਰਾਜਾ ਰਣਜੀਤ ਸਿੰਘ ਦੀ ਪੋਤੀ ਅਤੇ ਦਲੀਪ ਸਿੰਘ ਦੀ ਬੇਟੀ ਇਹਨਾਂ ਨੂੰ ਪਾਰਟੀਸ਼ਨ ਤੋਂ ਬਾਅਦ ਫਿਰ ਇੱਥੇ ਆਏ ਸੀ ਉਸ ਤੋਂ ਬਾਅਦ ਪਤਾ ਲੱਗਾ ਨਾ ਰਹੀ ਇੱਥੇ ਰਹਿ ਇੱਥੇ ਡੈਥ ਹੋਈ ਇੱਥੇ ਕਬਰ ਹੈ ਕਬਰ ਕਿਉਂ ਹੈ ਕਿਉਂਕਿ ਉਹ ਕ੍ਰਿਸਚਨ ਸਨ ਅਤੇ ਬਾਕੀ ਜਦੋਂ ਉਹ ਆਏ ਉਹਨਾਂ ਨੇ ਇੱਥੇ ਆ ਕੇ ਜਿਹੜੀ ਕਲੈਕਸ਼ਨ ਕੀਤੀ ਜਿਹੜੀਆਂ ਚੀਜ਼ਾਂ ਇਕੱਠੀਆਂ ਕੀਤੀਆਂ ਉਹ ਫਿਰ ਇੱਥੇ ਇਸ ਇਹਨੂੰ ਗੈਲਰੀ ਬਣਾ ਦਿੱਤੀ
ਅਸੀਂ ਤੁਹਾਡੇ ਪਿੱਛੇ ਪਿੱਛੇ ਤਾਂ ਜਿਹੜਾ ਪੁੱਛਣੇ ਹੈ ਕਿੱਦਾਂ ਉਦਾਂ ਫਿਰ ਹਾਲ ਪੁੱਛ ਵੀਰੇ ਵੱਡੇ ਵੀਰੇ ਨਹੀਂ ਨਹੀਂ ਇਹ ਤਾਂ ਵੱਡਾ ਵੀਰ ਤੂੰ ਸਿੱਖਾਂ ਦਾ ਕਿਉਂ ਫੈਨ ਹੈ ਅੱਛਾ ਹੁਣ ਤੂੰ ਫੈਨ ਕਿਉਂ ਹੈ ਉਹ ਦੱਸ ਮੈਨੂੰ ਫੈਨ ਹੈਂ ਫਿਲਮਾਂ ਵੇਖਣਾ ਕਿਹਨੂੰ ਜ਼ਿਆਦਾ ਵੇਖਣਾ ਨਹੀਂ ਉਹ ਤਾਂ ਵੇਖਣਾ ਫਿਲਮ ਕਿਹੜੀ ਵੇਖਣਾ ਹੀਰੋ ਕਿਹੜਾ ਪਸੰਦ ਹੈ ਅਤੇ ਗਾਣੇ ਕਿਤੇ ਸੁਣਨਾ ਅੱਛਾ ਲੌਂਗ ਵੇ ਮੈਂ ਲਾਚੀ ਵਾਹ ਫਿਰ ਬਾਕੀ ਤੂੰ ਫੈਨ ਹੈ ਅਤੇ ਤੈਨੂੰ ਕਿਸ ਤਰ੍ਹਾਂ ਪਤਾ ਕੁੜੀਏ ਸਤਿ ਸ਼੍ਰੀ ਅਕਾਲ ਬੋਲਣਾ ਫਿਲਮਾਂ ਵੇਖਣੀ ਹੈ ਉਹ ਤੋਂ ਪਤਾ ਲੱਗਦਾ ਸਤਿ ਸ਼੍ਰੀ ਅਕਾਲ ਬੋਲਣਾ ਲਾ ਬਾਈ ਬਾਲ ਤਾਂ ਸਾਰੇ ਟ੍ਰੇਨ ਕੀਤੇ ਆ ਅੰਕਲ ਨੂੰ ਦੇਖਿਆ ਕਰੋ ਵੀ ਟੀਵੀ ਤੇ ਆਉਂਦੇ ਆ ਤੇਰੀ ਮੈਂ ਵੀਡੀਓ ਬਣਾ ਲਈ ਹੁਣ ਤੂੰ ਆਉਣਾ ਵੀ ਵਿੱਚ ਠੀਕ ਹੈ ਕਿੱਥੋਂ ਹੈ ਕਿੱਥੋਂ ਦੇ ਲਾਹੌਰ ਕਿਹੜੀ ਕਲਾਸ ਪੜ੍ਹਨਾ ਕਿਹੜੀ ਕਲਾਸ ਪੜ੍ਹਨਾ ਆ ਛੁੱਟੀ ਥ੍ਰੀ ਚ ਅੱਛਾ ਕਿਹੜੇ ਸਕੂਲ ਛੋਟੇ ਲੱਗਿਆ ਸੀ ਮੋਬਾਈਲ ਚ ਲੱਗਿਆ ਚਲੋ ਠੀਕ ਹੈ ਤੁਸੀਂ ਵੀ ਪੜ੍ਹਦੇ ਹੋ ਕਿਹੜੀ ਕਲਾਸ ਹੈ ਟੂ 'ਚ ਪੜ੍ਹਦੇ ਹੋ ਚਲੋ ਵਧੀਆ ਚਲੋ ਜੀ ਕਰੋ ਇੰਜੋਏ ਛੁੱਟੀਆਂ ਹੋ ਗਈਆਂ ਸਕੂਲ ਤੋਂ ਕਿੰਨੀਆਂ ਕਾਫੀ ਹੋ ਗਈਆਂ ਚਲ ਬਸ ਗਈਆਂ ਲੈ ਚਲੋ ਚਲੋ ਕੋਈ ਗੱਲ ਨਹੀਂ ਇਹਦੀ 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 ਸਹੀ ਇਹਦੀ ਚੱਲ ਮੇਰੇ ਪੁੱਤਰ ਇਹਦੀ ਰੱਖ ਲੈ ਇਹ ਇਹਦੀ ਹੈ ਇੰਜੋਏ ਕਰੋ ਆ ਜਾਓ ਮਹਾਰਾਣੀ ਜਿੰਦ ਕੌਰ ਦੇ ਹੱਥਾਂ ਨੂੰ ਸਕੈਚ ਕੀਤਾ ਦੇ ਪੱਥਰ ਦੇ ਉੱਤੇ ਸੰਗੇ ਮਰਮਰ ਦੇ ਉੱਤੇ ਸੰਗੇ ਮਰਮਰ ਦੇ ਉੱਤੇ ਉਹ ਹੱਥ ਜਿਹੜੇ ਨੇ ਉਹਨੂੰ ਐਜ਼ ਇਟ ਇਜ਼ ਸਕੈਚ ਕਰ ਲਿਆ ਸੰਗੇ ਮਰਮਰ ਦੇ ਉੱਤੇ ਜੀ ਇਹ ਆ ਗਿਆ ਜੀ ਫੈਡਰਿਕ ਦਲੀਪ ਸਿੰਘ ਲੋ ਜੀ ਫੋਟੋਆਂ ਖਿੱਚਣ ਦੇ ਸੀ ਬਾਲਾਂ ਦੀਆਂ ਖਿੱਚ ਕੇ ਭਾਈ ਜੀ ਕਹਿੰਦੇ ਹੁਣ ਮੇਰੀ ਵੀ ਖਿੱਚ ਇਹ ਤਾਂ ਗੱਲ ਹੀ ਨਹੀਂ ਸੀ ਭਾਅ ਜੀ ਤੁਸੀਂ ਤਾਂ ਬਾਲਾਂ ਦਾ ਬਹਾਨਾ ਲਾ ਕੇ ਹੁਣ ਆਪਣਾ ਵੀ ਨਾਲ ਦਾਲ ਆ ਰਹੇ ਹੋ ਅੱਛਾ ਚੱਕਵਾ ਰੰਗ ਨਾ ਬਾਲਾਂ ਨੂੰ ਕਿਹੜੀ ਚੱਕੀ ਦਾ ਆਟਾ ਖਵਾਉਂਦੇ ਹੋ ਨਹੀਂ ਕਿਹੜੀ ਚੱਕੀ ਦਾ ਆਟਾ ਹੈ ਨਾ ਓਕੇ ਕੋਈ ਤੁਸੀਂ ਖਾ ਜਾਂਦੇ ਹੋ ਕੋਈ ਹੋਰ ਖਾ ਜਾਂਦਾ ਓਕੇ ਜੀ ਥੈਂਕ ਯੂ ਲਓ ਬਈ ਪੂਰੀ ਚੜ੍ਹਾਈ ਬੰਦੇ ਦੀ